ਪੰਜਾਬ ਦੇ ਵਿੱਚ ਜਿਹੜਾ ਪਖੰਡਵਾਦ ਆ ਉਹ ਬਹੁਤ ਵੱਡੀ ਪੱਧਰ 'ਤੇ ਫੈਲ ਰਿਹਾ ਵਾ, ਅਤੇ ਬਾਬੇ ਜਿਹੜੇ ਆ ਉਹਨਾਂ ਦੀ ਗਿਣਤੀ ਵੀ ਬਹੁਤ ਵੱਧਦੀ ਜਾ ਰਹੀ ਆ। ਬਹੁਤ ਬਾਬਿਆਂ ਨੇ ਗੰਦ ਪਾ ਤਾ ਪੰਜਾਬ ਦੇ ਵਿੱਚ। ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਪੰਜਾਬ 'ਚ ਪਖੰਡਵਾਦ ਫੈਲ ਰਿਹਾ, ਅਤੇ ਮਤਲਬ ਪੈਸੇ ਹੀ ਇਕੱਲੇ ਬਾਬਿਆਂ ਕੋਲ ਰਹਿ ਜਾਣੇ ਹਿਸਾਬ ਨਾਲ। ਦੋ ਚਾਰ ਗੱਲਾਂ ਇਹਨਾਂ ਕੋਲ, ਦੋ ਚਾਰ ਗੱਲਾਂ, ਕਿਉਂਕਿ ਗਰੀਬੀ ਹਰੇਕ ਦੇ ਘਰੇ ਆ, ਪੈਸੇ ਦੀ ਹਰੇਕ ਨੂੰ ਲੋੜ ਆ, ਠੀਕ ਆ, ਤੇ ਕਲੇਸ਼ ਵੀ ਹਰੇਕ ਦੇ ਘਰੇ ਹੀ ਆ, ਹਰੇਕ ਦੇ ਘਰੇ ਕਲੇਸ਼ ਆ। ਹੁਣ ਯਾਰ ਦਹਾਂ ਜਨਾਨੀਆਂ ਦੇ ਜਵਾਕ ਹੋਣ ਵਾਲਾ, ਹਾਂ, ਬਾਬੇ ਨੇ ਦਹਾਂ ਨੂੰ ਕਹਿਤਾ ਵੀ ਤੁਹਾਡੇ ਮੁੰਡੇ ਹੀ ਮੁੰਡਾ ਹੀ ਹੋਊਗਾ, ਤੇਰੇ ਵੀ ਮੁੰਡਾ ਹੋਊਗਾ, ਤੇਰੇ ਵੀ ਮੁੰਡਾ ਹੋਊਗਾ। ਹੁਣ ਉਹਨਾਂ ਵਿੱਚੋਂ ਇੱਕ ਦੋਵਾਂ ਦਾ ਤਾਂ ਮੁੰਡਾ ਹੋ ਹੀ ਜਾਂਦਾ, ਇੱਕ ਦੋਵਾਂ ਦਾ ਤਾਂ ਹੋ ਹੀ ਜਾਂਦਾ। ਹਾਂ, ਹੁਣ ਤੁਸੀਂ ਦੇਖੋ ਵੀ ਆਪਾਂ ਦੇਖ ਰਹੇ ਹਾਂ ਵੀ ਆਹ ਜਿਹੜੀ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ ਸੀ, ਜਿਹੜੀ ਘਟਨਾ ਹੋਈ ਆ, ਉਹਨੇ ਥੱਲੇ ਭੋਰਾ ਭੋਰਾ ਬਣਾਇਆ ਸੀਗਾ, ਵਿੱਚ ਭੋਰੇ ਦੇ ਵਿੱਚ ਥੱਲੇ ਕਮਰਾ ਬਣਾਇਆ ਹੋਇਆ ਸੀਗਾ, ਤੇ ਉੱਥੇ ਲੜਕੀਆਂ ਨੂੰ ਲਿਜਾ ਕੇ ਜਿਹੜੀਆਂ ਮਤਲਬ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੀਆਂ ਸੀਗੀਆਂ, ਤੇ ਉੱਥੇ ਧੱਕੇ ਨਾਲ ਉਹਨਾਂ ਦੇ ਨਾਲ ਬਲਾਤਕਾਰ ਕਰਦਾ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੁਖਵੀਰ ਸਿੰਘ ਬੱਲ। ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਜਿਹੜਾ ਪਖੰਡਵਾਦ ਆ ਉਹ ਬਹੁਤ ਵੱਡੀ ਪੱਧਰ 'ਤੇ ਫੈਲ ਰਿਹਾ ਵਾ, ਅਤੇ ਬਾਬੇ ਜਿਹੜੇ ਆ ਉਹਨਾਂ ਦੀ ਗਿਣਤੀ ਵੀ ਬਹੁਤ ਵੱਧਦੀ ਜਾ ਰਹੀ ਆ। ਬਹੁਤ ਬਾਬਿਆਂ ਨੇ ਗੰਦ ਪਾ ਤਾ ਪੰਜਾਬ ਦੇ ਵਿੱਚ। ਇਹਨਾਂ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਸਾਰਿਆਂ ਨੂੰ ਆਪਾਂ ਨੂੰ ਹੀਲਾ ਕਰਨਾ ਪੈਣਾ ਵਾ, ਅਤੇ ਮੈਂ ਅੱਜ ਮੇਰੇ ਨਾਲ ਸੁਖਵੀਰ ਸਿੰਘ ਬਰਾੜ ਕਨੇਡਾ ਤੋਂ ਜੁੜੇ ਹੋਏ ਆ, ਅਤੇ ਅਸੀਂ ਇਹਨਾਂ ਪਖੰਡੀ ਬਾਬਿਆਂ ਦਾ ਜਿਹੜਾ ਸਾਰਾ ਕੀ ਕਰਦੇ ਆ ਅਤੇ ਕੀ ਕਾਰਨ ਆ ਸਾਰੇ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਸੁਖਵੀਰ ਸਿੰਘ ਬਰਾੜ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ? ਬਹੁਤ ਵਧੀਆ। ਇਹਨਾਂ ਪਖੰਡੀਆਂ ਨੇ ਬੜਾ ਗੰਦ ਪਾ ਤਾ ਪੰਜਾਬ ਦੇ ਵਿੱਚ, ਆਪਾਂ ਦੇਖ ਰਹੇ ਹਾਂ ਕਿਵੇਂ ਕੀ ਕੁਝ ਹੋ ਰਿਹਾ ਵਾ। ਆਹ ਹੁਣ ਆਪਾਂ ਪਿੱਛੇ ਜੇ ਇੱਕ ਦੇਖੀ ਆ ਘਟਨਾ ਹੋਈ ਆ, ਤੇ ਕੀ ਕਹਿਣਾ ਚਾਹੁੰਦੇ ਹੁਣ ਆਪਾਂ, ਕਿਵੇਂ ਇਹਦਾ ਹੱਲ ਹੋਊਗਾ? ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਪੰਜਾਬ 'ਚ ਪਖੰਡਵਾਦ ਫੈਲ ਰਿਹਾ, ਤੇ ਮੈਨੂੰ ਲੱਗਦਾ ਪੈਸੇ ਇਕੱਲੇ ਬਾਬਿਆਂ ਕੋਲ ਰਹਿ ਜਾਣੇ ਹਿਸਾਬ ਨਾਲ ਤਾਂ। ਤੇ ਬਾਬਿਆਂ ਨੇ, ਉਹੀ ਤਾਂ ਗੱਲ ਆ, ਬਾਬਿਆਂ ਕੋਲ ਸਾਰਾ ਕੁਝ ਤੁਰਿਆ ਜਾ ਰਿਹਾ ਵਾ, ਲੋਕ ਵੀ ਧੜਾ ਧੜ ਬਾਬਿਆਂ ਕੋਲ ਜਾ ਰਹੇ ਆ, ਮਤਲਬ ਲੋਕਾਂ ਨੂੰ ਇਹ ਡੇਰਿਆਂ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਵਾ, ਵੱਡੀ ਪੱਧਰ ਤੇ ਡੇਰੇ ਬਣਾਏ ਜਾ ਰਹੇ ਆ। ਇਹਨਾਂ ਦਾ ਮੁੱਖ ਕਾਰਨ ਬੀਬੀਆਂ ਬਹੁਤ ਜਾ ਰਹੀਆਂ, ਬੀਬੀਆਂ ਨੂੰ ਸਮਝ ਨਹੀਂ ਆ ਰਹੀ ਵੀ ਬੀਬੀਆਂ ਨੇ ਲੈਣਾ ਕੀ ਆ ਡੇਰਿਆਂ ਜਾ ਕੇ। ਬੀਬੀਆਂ ਨੂੰ ਪਾਠ ਪੜ੍ਹਨ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਿਹੜੀਆਂ ਉੱਥੇ ਤੁਰੀਆਂ ਫਿਰਦੀਆਂ ਉੱਥੇ ਡੇਰਿਆਂ 'ਚ। ਉਹ ਬੀਬੀਆਂ ਦਾ ਬਾਹਲੀ ਅੱਤ ਚੱਕਦੀਆਂ ਵਾ, ਬੀਬੀਆਂ ਤਾਂ ਇੱਕ ਦੂਜੀ ਨੂੰ ਜਦੋਂ, ਹੁਣ ਬਾਬੇ ਤੁਸੀਂ ਦੇਖੋ ਵੀ ਇਹ ਜਿਹੜੇ ਬਾਬੇ ਆ ਇਹਨਾਂ ਦਾ ਫੈਲਣ ਦਾ ਕਾਰਨ ਕੀ ਆ, ਵੀ ਬਾਬੇ ਇਹ ਜਿਹੜੇ ਇਹਨਾਂ ਕੋਲ ਕਿਹੜਾ ਕੋਈ ਸ਼ਕਤੀ ਆ ਜਾਂ ਕੋਈ ਇਹਨਾਂ ਕੋਲ ਚਮਤਕਾਰ ਆ ਵੀ ਇਹ ਕਰਕੇ ਕਰ ਦਿੰਦੇ ਆ, ਜਿਹੜਾ ਕੋਈ ਇੱਕ ਅੱਧਾ ਜਾਂਦਾ ਵਾ ਇਹਨਾਂ ਕੋਲ। ਦੋ, ਹਾਂ, ਦੋ ਚਾਰ ਗੱਲਾਂ ਇਹਨਾਂ ਕੋਲ, ਦੋ ਚਾਰ ਗੱਲਾਂ, ਕਿਉਂਕਿ ਗਰੀਬੀ ਹਰੇਕ ਦੇ ਘਰੇ ਆ, ਪੈਸੇ ਦੀ ਹਰੇਕ ਨੂੰ ਲੋੜ ਆ, ਹਾਂ, ਠੀਕ ਆ, ਤੇ ਕਲੇਸ਼ ਵੀ ਹਰੇਕ ਦੇ ਘਰੇ ਹੀ ਆ, ਹਰੇਕ ਦੇ ਘਰੇ ਕਲੇਸ਼ ਆ। ਉਹ ਆਹੀ ਤਿੰਨ ਚਾਰ ਚੀਜ਼ਾਂ ਦੇਖ ਲੈਂਦੇ ਆ, ਤੇ ਬੀਬੀਆਂ ਕਹਿੰਦੀਆਂ ਲੈ ਵੀ ਬਾਬਾ ਜਾਨੀ ਜਾਣ, ਬਾਬਾ ਬਾਬੇ ਨੇ ਸਾਰੀ ਗੱਲਬਾਤ ਦੱਸਦੀ ਵੇਲਾ, ਹਾਂ ਵੀ ਸਾਡੇ ਘਰੇ ਕਲੇਸ਼ ਵੀ ਬਹੁਤ ਆ, ਤੇ ਸਾਡੇ ਘਰੇ ਪੈਸਾ ਵੀ ਨੀ ਟੈਕਦਾ, ਤੇ ਸਾਡੇ ਘਰ ਚ ਕਿਸੇ ਦੀ ਬਣਦੀ ਵੀ ਨੀ ਗੀ। ਤੇ ਇਹ ਹਰੇਕ ਹਰੇਕ ਘਰ ਦੀ ਸਟੋਰੀ ਆ, ਕੋਈ ਇੱਕ ਘਰ ਦੀ ਸਟੋਰੀ ਨੀ, ਹਰੇਕ ਘਰ ਦੀ ਸਟੋਰੀ ਆ। ਹੁਣ ਜੇ ਕੋਈ ਬੀਬੀ ਜਾਂਦੀ ਆ ਬਾਬੇ ਕੋਲੇ ਕਿਸੇ ਕੋਲੇ, ਜਿਹੜੀ ਜੇ ਕੋਈ ਮੰਨ ਕੇ ਚੱਲ ਕਿਸੇ ਗੱਲ ਨੂੰ ਲੈ ਕੇ ਗਿਆ ਵਾ, ਜੇ ਇੱਕ ਅੱਧੇ ਬੰਦੇ ਦੀ ਗੱਲ ਪੂਰੀ ਹੋ ਗਈ, ਹਨਾ, ਹੁਣ ਉੱਥੇ 100 ਬੰਦਾ ਗਿਆ ਵਾ ਤੇ ਇੱਕ ਦੀ ਗੱਲ ਪੂਰੀ ਹੋ ਗਈ, ਤੇ ਉਹਨੇ ਆ ਕੇ ਗਾਹ ਪੂਰਾ ਪ੍ਰਚਾਰ ਕਰਨਾ, ਉਹਨੇ 500 ਨੂੰ ਹੋਰ ਦੱਸਣਾ ਵਾ,
ਤੇ ਜਿਹੜੇ 99 ਦਾ ਨਹੀਂ ਬਣਿਆ ਉਹਨਾਂ ਤਾਂ ਕਿਸੇ ਕੋਲੇ ਗੱਲ ਹੀ ਨਹੀਂ ਕਰਨੀ ਗੀ, ਉਹਨਾਂ ਤਾਂ ਉੱਥੇ ਹੀ ਭੁੱਲ ਭੁੱਲ ਜਾਣਾ, ਉਹਨਾਂ ਤਾਂ ਉੱਥੇ ਹੀ ਭੁੱਲ ਭੁੱਲ ਜਾਣਾ। ਤੇ ਇਹ ਜਿਹੜਾ ਇੱਕ ਅੱਧੇ ਦਾ ਤੁੱਕਾ ਲੱਗਿਆ ਹੁੰਦਾ ਵਾ ਉਹ ਜਾ ਕੇ ਵੱਡੇ ਪੱਧਰ ਤੇ ਫਿਰ ਪ੍ਰਚਾਰ ਕਰਦਾ ਤੇ ਬਾਬਿਆਂ ਕੋਲੇ ਖਿੱਚ ਖਿੱਚ ਕੇ ਲੈ ਕੇ ਜਾਂਦਾ। ਬਾਬਿਆਂ ਨੂੰ ਵੀ ਪਤਾ ਹੀ ਹੁੰਦਾ ਨਾ ਬਈ ਇੱਕ ਅੱਧੇ ਦਾ ਹੁਣ ਯਾਰ ਦਹਾਂ ਜਨਾਨੀਆਂ ਦੇ ਜਵਾਕ ਹੋਣ ਵਾਲਾ। ਹਾਂ, ਬਾਬੇ ਨੇ ਦਹਾਂ ਨੂੰ ਕਹਿਤਾ ਵੀ ਤੁਹਾਡੇ ਮੁੰਡਾ ਹੀ ਮੁੰਡਾ ਹੀ ਹੋਊਗਾ, ਤੇਰੇ ਹੀ ਮੁੰਡਾ ਹੋਊਗਾ, ਤੇਰੇ ਹੀ ਮੁੰਡਾ ਹੋਊਗਾ। ਹੁਣ ਉਹਨਾਂ ਵਿੱਚੋਂ ਇੱਕ ਦੋਵਾਂ ਦਾ ਮੁੰਡਾ ਹੋ ਹੀ ਜਾਂਦਾ, ਇੱਕ ਦੋਵਾਂ ਦਾ ਹੋ ਹੀ ਜਾਂਦਾ। ਹਾਂ, ਹੁਣ ਲਾਜ਼ਮੀ ਆ ਉਹ ਇੱਕ ਦੇ ਵੀ ਹੋ ਗਿਆ ਤੇ ਬਾਬੇ ਨੇ ਉਹ ਐਡਵਰਟਾਈਜ਼ਮੈਂਟ ਕਰਨੀ ਆ। ਬਾਬੇ ਨੇ ਕਹਿਣਾ ਲੈ ਵੀ, ਉਹਨੇ ਕਹਿਣਾ ਮੈਂ ਬਾਬੇ ਤੋਂ ਲੈ ਕੇ ਆਈ ਸੀਗੀ, ਰੱਖ ਲੈ ਕੇ ਆਈ ਸੀ ਜਾਂ ਬਾਬੇ ਤੋਂ ਸੇਬ ਖਾਧਾ ਸੀਗਾ ਤੇ ਉਹਦੇ ਕਰਕੇ ਬਈ ਸਾਡੇ ਦਾ ਮੁੰਡਾ ਹੋ ਗਿਆ, ਸਾਡੇ ਲਾਜ ਨੀ ਹੁੰਦੀ ਸੀ, ਸਾਡੇ ਆਹ ਨੀ ਹੁੰਦਾ ਸੀਗਾ, ਸਾਡੇ ਜੋ ਨੀ ਹੁੰਦਾ ਸੀਗਾ। ਹੁਣ ਤੁਸੀਂ ਦੇਖੋ ਵੀ ਆਪਾਂ ਦੇਖ ਰਹੇ ਹਾਂ ਵੀ ਆਹ ਜਿਹੜੀ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ ਸੀ, ਜਿਹੜੀ ਘਟਨਾ ਹੋਈ ਆ, ਉਹਨੇ ਥੱਲੇ ਭੋਰਾ ਭੋਰਾ ਬਣਾਇਆ ਸੀਗਾ, ਵਿੱਚ ਭੋਰੇ ਦੇ ਵਿੱਚ ਥੱਲੇ ਕਮਰਾ ਬਣਾਇਆ ਹੋਇਆ ਸੀਗਾ ਤੇ ਉੱਥੇ ਲੜਕੀਆਂ ਨੂੰ ਲਿਜਾ ਕੇ ਜਿਹੜੀਆਂ ਮਤਲਬ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੀਆਂ ਸੀਗੀਆਂ ਤੇ ਉੱਥੇ ਧੱਕੇ ਨਾਲ ਉਹਨਾਂ ਦੇ ਨਾਲ ਬਲਾਤਕਾਰ ਕਰਦਾ ਰਿਹਾ। ਤੇ ਇਹੋ ਜਿਹੇ ਪਤਾ ਨੀ ਕਿੰਨੇ ਬਾਬੇ ਆ ਤੇ ਕਿੰਨੇ ਡੇਰੇ ਮਤਲਬ ਚੱਲ ਰਹੇ ਆ ਤੇ ਕਿੰਨਿਆਂ ਦੇ ਥੱਲੇ ਭੋਰੇ ਬਣਾਏ ਆ, ਕਿੰਨਿਆਂ ਦੇ ਨਾਲ ਬਲਾਤਕਾਰ ਹੋ ਰਹੇ ਉਹ ਤਾਂ ਕਿਸੇ ਨੂੰ ਪਤਾ ਹੀ ਨੀਗਾ। ਤੇ ਜਿਹੜਾ ਹੁਣ ਇਹਦਾ ਪਰਦਾ ਪਾਸ਼ ਹੋ ਰਿਹਾ ਇਹਦਾ ਹੀ ਪਤਾ ਲੱਗਿਆ ਨਾ ਕਿੰਨਾ ਲੋਕਾਂ ਦਾ ਧੱਕਾ ਹੋ ਰਿਹਾ ਵਾ, ਉਹ ਕੀ ਕੁਝ ਸਹਿ ਰਹੇ ਆ ਇਹ ਕਿਸੇ ਨੂੰ ਪਤਾ ਹੀ ਨੀ ਲੱਗ ਰਿਹਾ। ਹੁਣ ਤਾਂ ਏਦਾਂ ਨਾ ਪਿੰਡ ਪਿੰਡ ਹੀ ਡੇਰੇ ਖੁੱਲ ਗਏ ਨਾ, ਪਿੰਡ ਪਿੰਡ ਹੀ ਬਾਬੇ ਹੋ ਗਏ ਨਾ। ਹਾਂ, ਲੋਕ ਇੱਕ ਤਾਂ ਹੁੰਦਾ ਨਾ ਲੋਕੀ ਕਿਸੇ ਨੂੰ ਸਜ਼ਾ ਦਈਏ ਤੇ ਲੋਕੀ ਸਮਝ ਲੈਂਦੇ ਆ, ਹੁਣ ਆਸਾ ਰਾਮ ਬਾਬਾ ਉਹ ਵੀ ਜੇਲ੍ਹ ਚ ਬੈਠਾ, ਠੀਕ ਆ, ਰਾਮ ਰਹੀਮ ਆ ਉਹ ਵੀ ਚਲੋ ਜੇਲ੍ਹ ਚ, ਉਹਨੂੰ ਵੀ ਸਜ਼ਾ ਹੋ ਗਈ, ਚੱਲ ਪਤਾ ਲੱਗ ਗਿਆ ਵੀ ਉਹਨੇ ਵੀ ਰੇਪ ਕੀਤਾ। ਇਹ ਦੋ ਦੋ ਬਾਬੇ ਤਾਂ ਆਪਣੇ ਕੋਲੇ ਉਦਾਹਰਨ ਹੈਗੇ ਹਨ ਵੀ ਇਹਨਾਂ ਦਾ ਪਤਾ ਸਾਰਿਆਂ ਨੂੰ ਪਤਾ ਵੀ ਇਹ ਬਈ ਇਹਨਾਂ ਨੇ ਰੇਪ ਕੀਤਾ ਬਈ ਕਿਹੋ ਜਿਹੇ ਬਾਬੇ ਆ ਇਹ। ਤੇ ਲੋਕੀ ਅੱਜ ਵੀ ਨੀ ਉਹਨਾਂ ਕੋਲ ਵੀ ਨੀ ਜਾਣੋ ਹਟ ਰਹੇ ਤੇ ਲੋਕੀ ਲੋਕਾਂ ਦੀ ਕਿੰਨੀ ਕੁ ਉਹ ਮਾਈਂਡਸੈਟ ਲੋਕਾਂ ਦਾ ਪਤਾ ਨੀ ਕਿੱਧਰ ਜਾ ਚੁੱਕਾ। ਗੱਲ ਤਾਂ ਇਹੀ ਹੈ ਨਾ ਵੀ ਵੱਡੀ ਪੱਧਰ ਤੇ ਆਪਾਂ ਲੋਕਾਂ ਦਾ ਤਾਂ ਕਸੂਰ ਹੈਗਾ ਹੀ ਹੈਗਾ ਵਾ, ਲੋਕ ਤਾਂ ਜਦੋਂ ਇਹਦਾ ਕਾਰਨ ਵੀ ਇਹੀ ਹੈ ਨਾ ਵੀ ਹੁਣ ਲੋਕ ਜਿਹੜੇ ਮਜਬੂਰ ਹੋ ਕੇ ਚਲੇ ਗਏ, ਗਰੀਬੀ ਕਰਕੇ ਚਲੇ ਗਏ, ਜਿਹਨਾਂ ਨੂੰ ਪਤਾ ਵਾ ਵੀ ਹੁਣ ਉਹ ਜਿਹੜੀ ਕੁੜੀ ਦੱਸ ਰਹੀ ਸੀਗੀ ਵੀ ਮੇਰੀ ਵੀ ਮੇਰਾ ਐਂ ਕਰਕੇ ਭਰਾ ਸੀਗਾ ਨਸ਼ਾ ਕਰਦਾ ਸੀਗਾ ਤੇ ਵੀ ਮੈਂ ਆਪਦੇ ਭਰਾ ਦਾ ਨਸ਼ਾ ਛਡਾਉਣ ਦੀ ਖਾਤਰ ਉਸ ਬਾਬੇ ਕੋਲੇ ਗਈ ਆ, ਮਜਬੂਰੀ ਨੂੰ ਜਾਣਾ ਪੈਂਦਾ ਵੀ ਮਜਬੂਰੀ ਨੂੰ ਜਾਣਾ ਪੈਂਦਾ ਹਨਾ, ਤੇ ਉਹ ਮਜਬੂਰੀ ਕਰਕੇ ਕਿਉਂਕਿ ਜਿਹਨੂੰ ਕਿਤੋਂ ਕਿਸੇ ਕੋਈ ਬਾਹ ਨਾ ਫੜਦਾ ਹੋਵੇ ਤੇ ਉਹਨੂੰ ਕੋਈ ਕਿਤੋਂ ਨਾ ਕਿਤੋਂ ਕੋਈ ਆਸਰਾ ਮਾੜਾ ਮੋਟ ਵੀ ਮਿਲਦਾ ਹੋਵੇ ਤੇ ਉਹ ਉਧਰ ਨੂੰ ਭੱਜੂਗਾ ਹਨਾ, ਭੱਜੂਗਾ ਤੇ ਉਹ ਭੱਜ ਕੇ ਉਹਦੇ ਕੋਲੇ ਚਲੇ ਗਈ ਤੇ ਉਹ ਹੁਣ ਉਹਨੇ ਕੋਈ ਮਜਬੂਰੀ ਦਾ ਚੱਕਿਆ ਫਾਇਦਾ ਵੀ ਉਹਨੂੰ ਉੱਥੇ ਰਾਹ ਦੇ ਵਿੱਚ ਕਹਿੰਦਾ ਆਪਾਂ ਉੱਥੇ ਫਲਾਣੇ ਥਾਂ ਤੇ ਅਰਦਾਸ ਕਰਨੀ ਆ ਇੱਥੇ ਕਰਨੀ ਤੇ ਇੱਥੇ ਉਹਨੂੰ ਰਾਹ ਦੇ ਵਿੱਚ ਹੋਟਲ 'ਚ ਲੈ ਗਿਆ, ਹੋਟਲ 'ਚ ਜਾ ਕੇ ਤੇ ਕੁੜੀ ਨਾਲ ਮੁੜ ਕੇ ਉੱਥੇ ਰੇਪ ਕੀਤਾ ਉਹਨੇ ਅੰਦਰੋਂ ਕੁੰਡੀ ਲਾ ਕੇ ਤੇ ਉਹਦਾ ਉੱਥੇ ਜ਼ੋਰ ਹੀ ਨਹੀਂ ਚੜਿਆ ਹਨਾ। ਲੋਕ ਜਿਹੜੇ ਮਜਬੂਰ ਆ ਲੋਕਾਂ ਨੂੰ ਆਪਾਂ ਨੂੰ ਨੋ ਡਾਊਟ ਕਿ ਲੋਕ ਅਵੇਅਰ ਨੀਗੇ ਜਿਹੜੇ ਪਤਾ ਵਾ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੋ ਜਿਹਾ ਬੰਦਿਆਂ ਕੋਲੇ ਜਾ ਰਹੇ ਹਾਂ ਤੇ ਇਹ ਜੇ ਇਹੋ ਜਿਹੇ ਬੰਦੇ ਮਤਲਬ ਪੈਦਾ ਹੀ ਨਾ ਹੋਣ ਜਿਹੜਾ ਹੁਣ ਆਪਣੀਆਂ ਸਰਕਾਰਾਂ ਵਾ ਸਰਕਾਰਾਂ ਤਾਂ ਕੰਟਰੋਲ ਹੋਵੇ ਡਰ ਹੋਵੇ ਵੀ ਜੇ ਅਸੀਂ ਅਸੀਂ ਕੋਈ ਗਲਤ ਕੰਮ ਕਰਾਂਗੇ ਪਤਾ ਤਾਂ ਲੱਗ ਹੀ ਜਾਣਾ ਵਾ ਤੇ ਸਾਡੇ ਤੇ ਸਖ਼ਤ ਤੋਂ ਸਖ਼ਤ ਕਾਰਵਾਈ ਹੋਊਗੀ ਤੇ ਜੇ ਇਹੋ ਜਿਹਾ ਕੰਟਰੋਲ ਮਤਲਬ ਇਹਨਾਂ ਤੇ ਹੁਣ ਮਤਲਬ ਆਪਾਂ ਦੇਖ ਰਹੇ ਹਾਂ ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ ਇੱਥੇ ਕਿੰਨਾ ਕੁ ਲੋਕ ਜਾਂਦੇ ਆ ਬਾਬਿਆਂ ਕੋਲੇ ਕਿੰਨਾ ਕੁ ਬਾਬੇ ਬਲਾਤਕਾਰ ਕਰਦੇ ਆ। ਉਹੀ ਆ ਨਾ ਆਪਣੇ ਡਰ ਹੀ ਹੈ ਨੀ ਹੁਣ ਬਾਬਾ ਰਾਮ ਰਹੀਮ ਆ ਹੁਣ ਉਹਨੂੰ ਸਜ਼ਾ ਹੋਈ ਆ ਉਮਰ ਕੈਦ ਹੋਈ ਆ ਉਹਨੂੰ ਹਾਂ ਤੋ ਤੀਜੇ ਦਿਨ ਤਾਂ ਘਰੇ ਬੈਠਾ ਹੁੰਦਾ। ਹਾਂ ਆਪਣੇ ਕੋਈ ਡਰ ਹੋਵੇ ਬਾਬਿਆਂ ਨੂੰ ਡਰ ਹੋਵੇ ਵੀ ਸਾਨੂੰ ਵੀ ਬਈ
ਦੂਜਿਆਂ ਦੇ ਬਰਾਬਰ ਸਜ਼ਾ ਮਿਲਣੀ ਆ, ਫੇਰ ਵੀ ਆ ਨਾ, ਫੇਰ ਵੀ ਆ। ਪਰ ਸਰਕਾਰਾਂ ਦਾ ਆਪਦਾ ਵੋਟ ਬੈਂਕ ਹੀ ਬਾਬੇ ਆ, ਵੋਟ ਬੈਂਕ ਹੀ ਬਾਬੇ ਆ। ਸਰਕਾਰਾਂ ਵੀ ਕੀ ਕਰਨ, ਸਰਕਾਰਾਂ ਵਿਚਾਰੀਆਂ ਮਜਬੂਰ ਆ, ਸਰਕਾਰਾਂ ਆਪਣੀਆਂ ਵਿਚਾਰੀਆਂ, ਸਰਕਾਰਾਂ ਭੋਲੀਆਂ ਸਰਕਾਰਾਂ ਵਿਚਾਰੀਆਂ ਆਪਣੀਆਂ, ਉਹਨਾਂ ਨੂੰ ਵੀ ਅਕਸਰ ਬਾਲ ਸਾਹਿਬ ਵੋਟਾਂ ਦੀ ਜ਼ਰੂਰਤ ਆ ਯਾਰ, ਉਹਨਾਂ ਨੇ ਵੀ ਰਾਜ ਕਰਨਾ ਆਪਣੇ ਦੇ ਲੋਕਾਂ ਦੇ। ਹੁਣ ਉਹ ਕੀ ਕਰਨ, ਹੁਣ ਉਹ ਇੱਕ ਜਾਣੇ ਕੋਲ ਇੱਕ, ਹੁਣ ਇੱਕ ਬਾਬਾ ਉਹਦੇ ਕੋਲ 10,000 ਵੋਟ ਬੈਂਕ ਆ, ਹੁਣ ਉਹ 10,000 ਲੋਕਾਂ ਕੋਲ ਜਾਣਗੇ ਕਿ ਇੱਕ ਜਾਣੇ ਕੋਲ ਜਾਣਗੇ, ਉਹਨੇ ਬਾਬਾ ਬਸ ਕੁਛ ਕਰਤਾ ਬਸ। ਆਹੋ ਤੇ ਬਾਬੇ ਨੇ ਪਾਪੀ ਹੋ ਜਾਣੀ ਆ, ਬਾਬੇ ਨੇ ਜਦੋਂ ਹੱਥ ਖੜਾ ਕਰਤਾ ਉਹਨੇ ਕਹਿਣਾ ਲਾ ਵੀ ਜੇ ਹੱਥ ਖੜਾ ਕਰਤਾ ਤੇ ਪੰਜੇ ਨੂੰ ਪਾ ਦਿਓ, ਤੇ ਜੇ ਮਤਲਬ ਕੋਈ ਮੁੱਠੀ ਖੜੀ ਕਰਤੀ ਤੇ ਤਕੜੀ ਨੂੰ ਪਾ ਦਿਓ, ਤੇ ਫੁੱਲ ਜਿਹਾ ਬਣਾਤਾ ਤੇ ਕਮਲ ਨੂੰ ਪਾ ਦਿਓ, ਫੁੱਲ ਜਿਹਾ ਬਣਾਤਾ ਤੇ ਕਮਲ ਨੂੰ ਪਾ ਦਿਓ। ਤੇ ਉਹਨਾਂ ਨੂੰ ਆਹੋ ਇਹਨਾਂ ਨੂੰ ਵਿਚਾਰਿਆਂ ਨੂੰ ਆਉਣਾ, ਸਰਕਾਰਾਂ ਨੂੰ ਵੀ ਔਖਾ ਆ, ਹੁਣ ਘਰ ਘਰ ਜਾ ਕੇ ਇੱਕ ਇੱਕ ਬੰਦੇ ਕੋਲੇ ਜਾਣਗੀਆਂ, ਨਾਲੇ ਤੇਲ ਮਚਾਉਣਗੀਆਂ, ਨਾਲੇ ਖਰਚਾ ਕਰਨਗੀਆਂ, ਤੇਲ ਮਚਾਉਣਗੀਆਂ, ਤੇ ਉਹਨਾਂ ਨੂੰ ਬਿਲਕੁਲ ਯਾਰ ਸਰਕਾਰਾਂ ਤੇ ਵੀ ਤਰਸ ਆਉਂਦਾ ਵਾ। ਗੱਲ ਤਾਂ ਉਹਨਾਂ ਦੀ ਵੀ ਸਹੀ, ਇਹਨਾਂ ਨੂੰ ਬਾਬੇ ਜ਼ਰੂਰੀ ਆ ਨਾ, ਇਹਨਾਂ ਨੂੰ ਬਾਬਿਆਂ ਦੀ ਵੀ ਬਹੁਤ ਜ਼ਰੂਰਤ ਆ, ਇਸ ਕਰਕੇ ਸਰਕਾਰਾਂ ਦੀ ਮਜਬੂਰੀ ਬਣ ਜਾਂਦੀ ਆ। ਹੁਣ ਆਪਾਂ ਇੱਥੇ ਦੇਖ ਲਏ, ਇੱਥੇ ਵੀ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਹਾਂ, ਨੋ ਡਾਊਟ ਇੱਥੇ ਵੀ ਪਖੰਡਵਾਦ ਕਰਦੇ ਆਪਣੇ ਜਿਹੜੇ ਉੱਥੋਂ ਆਉਂਦੇ ਆ, ਨਹੀਂ ਹਟਦੇ ਗੇ ਹਨਾ, ਵੀ ਲੋਕ ਜਾਂਦੇ ਵੀ ਆ ਉਹਨਾਂ ਕੋਲੇ, ਟੂਣੇ ਟੱਪਿਆਂ ਵਾਲਿਆਂ ਕੋਲੇ ਵੀ ਜਾਂਦੇ ਆ, ਤੇ ਇਹੋ ਜਿਹੜੇ ਪੁੱਛਾਂ ਦੱਸਾਂ ਦਿੰਦੇ ਆ ਉਹਨਾਂ ਕੋਲੇ ਵੀ ਜਾਂਦੇ ਆ। ਪਰ ਉਹਨਾਂ ਦੇ ਇੱਥੇ ਉਹ ਹੈ ਤਾਂ ਨੀ ਨਾ ਭੋਰੇ ਬਣਾ ਕੇ ਤੇ ਅੰਦਰ ਆਪਦੀ ਮਰਜ਼ੀ ਨਾਲ ਲੈ ਜਾਣਗੇ, ਵੀ ਕਿਸੇ ਨੂੰ ਜਾ ਕੇ ਇੱਥੇ ਮੱਥਾ ਟੇਕਿਆ ਭੋਰੇ ਦੇ ਵਿੱਚ ਤੇ ਜਾ ਕੇ ਮੁੜ ਕੇ ਕਹਿਣਗੇ ਵੀ ਆਹ ਭੋਰਾ ਵੇਖ ਲਾ, ਵੀ ਉਹ ਇਸ ਤਰੀਕੇ ਨਾਲ ਤਾਂ ਨੀ ਨਾ ਕਰ ਸਕਦੇ। ਨਹੀਂ ਨਹੀਂ ਏਦਾਂ, ਇਹਨਾਂ ਤੇ ਪਤਾ ਨਾ, ਇਹਨਾਂ ਨੂੰ ਕਾਨੂੰਨ ਦਾ ਡਰ ਆ ਨਾ, ਹਾਂ ਇਹਨਾਂ ਨੂੰ ਪਤਾ ਵੀ ਸਾਨੂੰ ਫੜ ਲਿਆ ਤਾਂ ਸਾਨੂੰ ਸਜ਼ਾ ਹੋਣੀ ਆ, ਤੇ ਆਪਣੇ ਡਰ ਹੀ ਨਹੀਂ, ਆਪਾਂ ਨੂੰ ਪਤਾ, ਉਹਨਾਂ ਨੂੰ ਪਤਾ ਵੀ ਸਾਨੂੰ ਕੀ ਆ, ਹੁਣ ਆਹ ਬਾਬਾ ਫੜਿਆ ਵਾ, ਚਲੋ ਇਹਨੂੰ ਕੀ, ਇਹਨੇ ਮੈਨੂੰ ਨੀ ਲੱਗਦਾ ਇਹਨੂੰ ਕੁਛ ਹੋਊਗਾ, ਇਹ ਮਹੀਨੇ ਦੋ ਮਹੀਨੇ ਨੂੰ ਇਹਨੇ ਬਾਹਰ ਆ ਜਾਣਾ। ਨਾ ਨਾ ਇਹਨੇ ਤਾਂ ਉਹ ਮੁੜ ਕੇ ਆ ਕੇ ਉਂਗਲ ਜੀ ਕੱਢ ਕੇ ਕਹਿ ਦੇਣਾ ਸੱਚ ਦੀ ਜਿੱਤ ਹੋਈ ਆ, ਉਂਗਲ ਜੀ ਕੱਢ ਕੇ ਆ ਕੇ ਕਹਿਣਾ ਸੱਚ ਦੀ ਜਿੱਤ ਹੋਈ ਆ, ਮੈਨੂੰ ਬਦਨਾਮ ਕੀਤਾ ਜਾ ਰਿਹਾ ਸੀਗਾ, ਮੈਂ ਬਹੁਤ ਸੱਚਾ ਸੁੱਚਾ ਬਾਬਾ ਵਾ। ਹੁਣ ਉਹ ਕੁੜੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਉਹ ਕੁੜੀ ਵਿਚਾਰੀ ਹਜੇ ਵੀ ਉਹਨੂੰ ਮਹਾਂਪੁਰਖ ਕਹਿ ਰਹੀ ਆ, ਕਹਿੰਦੀ ਇਹ ਮਹਾਂਪੁਰਖਾਂ ਨੇ ਮੈਨੂੰ ਸੱਦਿਆ ਸੀਗਾ, ਮੁੰਡਾ ਆਪਣਾ ਉਹ ਪੱਤਰਕਾਰ ਜਸਵੀਰ ਜਿਹੜਾ ਉਹ ਇੰਟਰਵਿਊ ਲੈ ਰਿਹਾ, ਤੇ ਕਹਿੰਦੀ ਮੈਨੂੰ ਮਹਾਂਪੁਰਖਾਂ ਨੇ ਉੱਥੇ ਬੁਲਾ ਲਿਆ। ਉਹ ਕਹਿੰਦਾ ਵੀ ਹੁਣ ਕਿਹੜਾ ਉਹ ਮਹਾਂਪੁਰਖ ਆ, ਹੁਣ ਕਿਹੜੇ ਮਹਾਂਪੁਰਖ ਰਹਿ ਗਏ, ਦੱਸੋ ਲੈ ਯਾਰ। ਨਹੀਂ ਆਪਣੇ ਲੋਕਾਂ ਦਾ ਹੀ ਬਹੁਤ ਵੱਡਾ ਕਸੂਰ ਆ ਨਾ, ਉਹੀ ਤਾਂ ਗੱਲ ਆ ਨਾ, ਲੋਕੀ ਮਿਹਨਤ ਨਹੀਂ ਕਰਨ ਲਈ, ਮਿਹਨਤ ਕਰਨ ਦੀ ਬਜਾਏ ਆਪਦੀ ਗਰੀਬੀ ਦੂਰ ਕਰਨ ਲਈ ਬਾਬਿਆਂ ਕੋਲੇ ਜਾ ਰਹੇ, ਬਾਬੇ ਪਤਾ ਨੀ ਕਿੱਧਰੋਂ, ਬਾਬਿਆਂ ਕੋਲੇ ਪਤਾ ਨੀ ਕਿਹੜਾ ਜਾਦੂ ਆ, ਕਿਹੜਾ ਕੁਛ ਆ, ਵੀ ਬਾਬੇ ਸਾਰਿਆਂ ਨੂੰ ਅਮੀਰ ਕਰ ਦੇਣਗੇ। ਹਾਂ ਦੇਖ ਮੈਂ ਤਾਂ ਇਹ ਆਣਾ, ਮੈਂ ਮੇਰੀ ਗੱਲ ਸੁਣ, ਮੇਰਾ ਤਾਂ ਮੰਨਣਾ ਇਹ ਆ ਵੀ ਬੰਦਾ ਜਿਹੜਾ ਉਹ ਕੋਈ ਵੀ ਉਹਦੇ ਚ ਕੋਈ ਸ਼ਕਤੀ ਨੀ, ਉਹ ਕੋਈ ਕਿਸੇ ਨਾਲ ਉਹੋ ਜਿਹਾ ਜੰਤਰ ਮੰਤਰ ਮਾਰ ਕੇ ਕਿਸੇ ਦਾ ਭਲਾ ਨੀ ਕਰ ਸਕਦਾ, ਨਾ ਕਿਸੇ ਨੂੰ ਬਾਹਰ ਭੇਜ ਸਕਦਾ, ਨਾ ਕਿਸੇ ਨੂੰ ਕੋਈ ਨੌਕਰੀ ਦਵਾ ਸਕਦਾ, ਨਾ ਕਿਸੇ ਦਾ ਕੋਈ ਕਾਰੋਬਾਰ ਚਲਾ ਸਕਦਾ, ਹਨਾ, ਸਿਰਫ ਬੰਦਾ ਨਾ ਕਿਸੇ ਨੂੰ ਪੁੱਤ ਦੇ ਸਕਦਾ, ਨਾ ਕਿਸੇ ਨੂੰ ਧੀ ਦੇ ਸਕਦਾ, ਨਾ ਕੁਛ ਦੇ ਸਕਦਾ। ਹਾਂ ਉਹ ਸਿਰਫ ਮਦਦ ਕਰ ਸਕਦਾ, ਬੰਦਾ ਬੰਦੇ ਦੀ ਮਦਦ ਕਰ ਸਕਦਾ ਵਾ, ਉਹਦੀ ਕੋਈ ਦੁੱਖ ਮੁਸੀਬਤ ਦੇ ਵਿੱਚ ਉਹਦੇ ਖੜ ਸਕਦਾ ਨਾਲ, ਜਾਂ ਉਹਦੇ ਤੇ ਕੋਈ ਤਕਲੀਫ ਬਣੀ ਆ ਉਹਦੇ ਨਾਲ ਉਹਦੀ ਮਦਦ ਜ਼ਰੂਰ ਕਰ ਸਕਦਾ। ਬੰਦਾ ਸਿਰਫ ਇੰਨਾ ਕੰਮ ਕਰ ਸਕਦਾ, ਕੋਈ ਕਿਸੇ ਬੰਦੇ ਕੋਲੇ ਸ਼ਕਤੀ ਨਹੀਂ ਹੈਗੀ, ਕੋਈ ਕਿਸੇ ਕੋਲੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਕਿ ਉਹ ਮੰਤਰ ਮਾਰ ਕੇ ਜਾਂ ਸ਼ਕਤੀ ਮਾਰ ਕੇ, ਜਾਂ ਅਗਲਾ ਕਹੂਗਾ ਤੁਸੀਂ ਇੰਨੀਆਂ ਚੌਂਕੀਆਂ ਭਰੋ ਇੱਥੇ, ਇੰਨੀ ਵਾਰੀ ਭੋਰੇ 'ਚ ਆਓ, ਇੰਨੀ ਵਾਰੀ ਇੱਥੇ ਆਓ, ਫਿਰ ਤੁਹਾਡਾ ਆਹ ਮਸਲਾ ਹੱਲ ਹੋਊਗਾ। ਹੁਣ ਆਪਾਂ ਉਹ ਇੱਕ ਪਿੱਛੇ ਜਿਹੀ ਇੱਕ ਵੀਡੀਓ ਦੇਖੀ ਸੀ, ਕੁੜੀ ਕਹਿੰਦੀ ਸੀਗੀ ਮੈਂ ਮੁੰਡੇ ਦੀ ਦਾਤ ਲੈਣ ਗਈ ਸੀਗੀ,
ਵੀ ਮੇਰੇ ਮੁੰਡਾ ਨੀ ਹੋ ਰਿਹਾ ਸੀਗਾ ਤੇ ਉਹ ਕਹਿੰਦੀ ਮੈਨੂੰ ਬਾਬਾ ਕਹਿੰਦਾ ਕੋਈ ਨੀ ਤੂੰ ਰਾਤ ਨੂੰ ਆਈ ਤੇ ਰਾਤ ਨੂੰ ਆਪਾਂ ਨੂੰ ਉਹ ਕਰਨਾ ਪੈਣਾ ਵਾ ਪਾ ਕਰਨਾ ਪੈਣਾ ਵਾ ਤੇ ਰਾਤ ਨੂੰ ਕਹਿੰਦੀ ਉਹ ਮੋਟਰ ਤੇ ਲੈ ਗਿਆ ਤੇ ਮੋਟਰ ਤੇ ਜਾ ਕੇ ਉਹਦੇ ਨਾਲ ਵਿਚਾਰੀ ਨਾਲ ਬਲਾਤਕਾਰ ਕੀਤਾ ਤੇ ਮੁੜ ਕੇ ਅਗਲੇ ਦਿਨ ਰੋ ਰੋ ਕੇ ਦੱਸਦੀ ਸੀ ਹੁਣ ਆਪਾਂ ਕੁੜੀ ਨੂੰ ਨੀ ਕਹਿੰਦੇ ਵੀ ਉਹਦੀ ਗਲਤੀ ਆ ਜਾਂ ਉਹ ਜਾਣ ਕੇ ਉਹਨੂੰ ਵਿਚਾਰੀ ਨੂੰ ਮਜਬੂਰ ਕੀਤਾ ਹੋਊਗਾ ਘਰਦਿਆਂ ਨੇ ਕੀਤਾ ਹੋਊਗਾ ਪਾਸੇ ਤਾਨਿਆਂ ਮਿਹਣਿਆਂ ਨੇ ਕੀਤਾ ਹੋਊਗਾ ਤੇ ਪਰ ਇਹ ਜ਼ਰੂਰ ਸੋਚਣਾ ਚਾਹੀਦਾ ਵਾ ਵੀ ਸਾਨੂੰ ਕੋਈ ਬੰਦਾ ਜਿਹੜਾ ਵਾ ਉਹ ਕੋਈ ਦਾਤ ਨਹੀਂ ਦੇ ਸਕਦਾ ਸਾਨੂੰ ਜੇ ਦੇਣਾ ਵਾ ਉਹ ਪਰਮਾਤਮਾ ਨੇ ਦੇਣਾ ਕੁਦਰਤ ਨੇ ਦੇਣਾ ਵਾ ਜੇ ਨਹੀਂ ਤੁਹਾਨੂੰ ਤੁਹਾਡਾ ਕੁਛ ਬਣ ਰਿਹਾ ਜਾਂ ਨਹੀਂ ਹੋ ਰਿਹਾ ਉਹ ਤਾਂ ਭਾਣਾ ਮੰਨ ਕੇ ਜਰੋ ਵੀ ਨਹੀਂ ਇਹ ਵੀ ਸਾਡਾ ਜੋ ਕੁਛ ਹੈਗਾ ਠੀਕ ਆ ਹਾਂ ਆਪਦੀ ਟਰਾਈ ਲਾਈ ਚੱਲੋ ਵਾਹ ਲਾਈ ਚੱਲੋ ਆਪੇ ਕਿਤੇ ਨਾ ਕਿਤੇ ਰੱਬ ਸੁਣੂਗਾ ਤੇ ਜੇ ਤੁਸੀਂ ਕਹੋਗੇ ਵੀ ਸਾਨੂੰ ਫਲਾਨਾ ਬਾਬਾ ਬੰਦਾ ਦੇ ਦੂਗਾ ਉਹ ਨੀ ਕਹੇ ਨੇ ਹਨਾ ਦੇਣਾ ਮਿਹਨਤ ਨਾਲ ਹੀ ਆ ਨਾ ਮਿਹਨਤ ਕਰੋਗੇ ਤਾਂ ਹੀ ਕੁਛ ਮਿਲੂਗਾ ਹੁਣ ਜੇ ਮੈਂ ਵਿਹਲਾ ਬੈਠਾ ਰਵਾਂ ਘਰੇ ਤੇ ਮੈਂ ਬਾਬਿਆਂ ਕੋਲੇ ਜਾਈ ਹਾਂ ਬਾਬਾ ਮੇਰਾ ਘਰ ਫ੍ਰੀ ਹੋ ਜਾਏ ਬਾਬਾ ਮੇਰਾ ਘਰ ਫ੍ਰੀ ਹੋ ਜਾਓ ਮੇਰਾ ਘਰ ਫ੍ਰੀ ਹੋ ਜਾਊਗਾ ਜੇ ਮੈਂ ਵਿਹਲਾ ਬੈਠਾ ਰਵਾਂ ਘਰੇ ਤੇ ਮੈਂ ਬਾਬਿਆਂ ਕੋਲੇ ਜਾਈ ਹਾਂ ਬਾਬਾ ਮੇਰੀ ਗੱਡੀ ਦੀਆਂ ਕਿਸ਼ਤਾਂ ਲੈ ਜਾਣ ਇਉਂ ਗੱਡੀ ਦੀਆਂ ਕਿਸ਼ਤਾਂ ਵੀ ਨਹੀਂ ਲੈਂਦੀਆਂ ਜੇ ਮੈਂ ਗੱਡੀ ਦੀਆਂ ਕਿਸ਼ਤਾਂ ਲਾਉਣੀਆਂ ਜੇ ਮੈਂ ਘਰ ਦੀਆਂ ਕਿਸ਼ਤਾਂ ਲਾਉਣੀਆਂ ਜੇ ਮੈਂ ਕਾਮਯਾਬ ਹੋਣਾ ਮੈਨੂੰ ਆਪ ਨੂੰ ਮਿਹਨਤ ਕਰਨੀ ਪੈਣੀ ਘਰੋਂ ਬਾਹਰ ਨਿਕਲਣਾ ਪੈਣਾ ਮੈਨੂੰ ਸਟਰਗਲ ਕਰਨੀ ਪੈਣੀ ਆ ਨਾ ਕਿ ਬਾਬਿਆਂ ਨੇ ਮੈਨੂੰ ਕੁਛ ਦੱਸ ਨਾ ਕਿ ਬਾਬਿਆਂ ਕੋਲੇ ਜਾ ਕੇ ਮੇਰਾ ਕੁਛ ਸੌਰਨਾ ਵੀ ਬਾਬੇ ਮੈਨੂੰ ਕੁਛ ਦੇ ਦੇਣਗੇ ਹੁਣ ਕਈ ਬੰਦੇ ਇਹੋ ਜਿਹੇ ਵੀ ਆਪਦੀ ਕਲਾ ਨੂੰ ਵੀ ਬਾਬਿਆਂ ਦੀ ਕਿਰਪਾ ਹੀ ਦੱਸਣਗੇ ਲੈ ਬਈ ਸਾਡੇ ਵਿੱਚ ਆਹ ਕਲਾ ਨੀ ਬਈ ਇਹ ਬਾਬਿਆਂ ਕਰਕੇ ਹੀ ਹੈ ਸਾਡੇ ਵਿੱਚ ਕਲਾ ਆਹੋ ਵੀ ਹੁਣ ਬਾਬੇ ਏਦਾਂ ਨਾ ਹੁਣ ਆਪਾਂ ਬਾਬੇ ਆਉਂਦੇ ਨਾ ਕਦੇ ਪੰਜਾਬ ਲੈਵਲ ਤੇ ਇੰਡੀਆ ਲੈਵਲ ਤੇ ਹੁਣ ਦੇਖ ਲਓ ਕਿੰਨੇ ਬਾਬੇ ਆ ਉਹ ਜਿਹੜੇ ਵੱਡੀਆਂ ਉਹ ਕਥਾਵਾਂ ਕਰਦੇ ਆ ਉਹ ਬਾਬੇ ਕਿੰਨੇ ਵੱਡੇ ਲੈਵਲ ਤੇ ਕਰ ਰਹੇ ਆ ਉਹ ਨਹੀਂ ਨਹੀਂ ਇਹ ਤਾਂ ਸਾਰੇ ਧਰਮਾਂ ਚ ਹੀ ਆ ਸਾਰੇ ਮਤਲਬ ਹਿੰਦੂਆਂ ਚ ਵੀ ਮੁਸਲਮਾਨਾਂ ਚ ਵੀ ਕ੍ਰਿਸਚਨਾਂ ਚ ਵੀ ਆਪਣੇ ਸਾਰੇ ਧਰਮਾਂ ਦੇ ਵਿੱਚ ਸਿੱਖਾਂ ਦੇ ਵਿੱਚ ਵੀ ਇਹ ਬਾਬੇ ਜਿਹੜੇ ਇਹ ਵਿਹਲੇ ਬਾਬੇ ਆ ਨਾ ਜਿਹੜੇ ਮਤਲਬ ਜਿਹਨਾਂ ਨੇ ਕੁਛ ਕਰਨਾ ਨੀ ਗਾ ਲਾ ਕੇ ਲੋਕਾਂ ਨੂੰ ਮਗਰ ਤੇ ਉਹ ਕਿਵੇਂ ਨਾ ਕਿਵੇਂ ਭਗਵਾਨ ਬਣਾ ਕੇ ਪੈਸੇ ਇਕੱਠੇ ਕਰਨੇ ਆ ਉਹ ਤਾਂ ਸਾਰੇ ਧਰਮਾਂ ਦੇ ਵਿੱਚ ਹੀ ਹੈਗੇ ਆ ਤੇ ਉਹ ਸਾਰੇ ਧਰਮਾਂ ਦੇ ਲੋਕਾਂ ਨੂੰ ਜਿਹੜੇ ਸਮਝਦਾਰ ਆ ਉਹਨਾਂ ਸਾਰਿਆਂ ਨੂੰ ਆਪ ਸਮਝਣਾ ਪੈਣਾ ਵਾ ਵੀ ਇਹਨਾਂ ਨੇ ਸਾਨੂੰ ਕੁਛ ਨੀ ਦੇਣਾ ਗਾ ਸਾਨੂੰ ਤਾਂ ਜਿਹੜਾ ਰੱਬ ਨੇ ਸਾਡਾ ਸਰੀਰ ਦਿੱਤਾ ਵਾ ਸਾਨੂੰ ਉਹੋ ਹੀ ਕਰ ਸਕਦੇ ਹਾਂ ਉਹੋ ਹੀ ਜੇ ਆਪਾਂ ਉਹਦੇ ਨਾਲ ਕਿਰਤ ਕਮਾਈ ਕਰਾਂਗੇ ਤੇ ਉਹਦੇ ਨਾਲ ਹੀ ਟੱਕਰਾਂ ਮਾਰਾਂਗੇ ਜੇ ਤੁਸੀਂ ਕੋਈ ਇੱਕ ਕੰਮ ਕਰ ਰਹੇ ਹਾਂ ਹਨਾ ਉਹ ਨਹੀਂ ਬਣ ਰਿਹਾ ਮੰਨ ਕੇ ਚਲੋ ਕੋਈ ਕੋਈ ਵੀ ਕੰਮ ਤੁਸੀਂ ਕਰ ਰਹੇ ਹੋ ਜੇ ਤੁਹਾਡਾ ਨਹੀਂ ਬਣ ਰਿਹਾ ਤੁਸੀਂ ਕੋਈ ਨਾ ਕੋਈ ਹੋਰ ਪਾਸੇ ਟੱਕਰ ਮਾਰੋ ਹੋਰ ਪਾਸੇ ਟਰਾਈ ਕਰੋ ਜਾਂ ਕੋਈ ਹੋਰ ਆਪਦਾ ਕੰਮ ਚਲਾ ਕੇ ਦੇਖੋ ਦੋ ਤਿੰਨ ਤੁਸੀਂ ਉਸ ਕੰਮ ਤਾਂ ਏਦਾਂ ਨਾ ਬਈ ਇਉਂ ਤਾਂ ਹੈ ਨਹੀਂ ਵੀ ਕੰਮ ਤਾਂ ਏਦਾਂ ਯਾਰ ਬਈ ਆਉਣ ਹੀ ਕੋਈ ਬੰਦਾ ਇਹੋ ਜਿਹਾ ਤਾਂ ਹੈ ਹੀ ਨਹੀਂ ਵੀ ਜਿਹਨੇ 100 ਕੰਮ ਕੀਤਾ 100 ਕੰਮ ਹੀ ਉਹਦੇ ਨੇਪਰੇ ਚੜ ਗਏ ਉਹਦਾ ਅਬਾਨੀਆਂ ਅਡਾਨੀਆਂ ਵਰਗਿਆਂ ਦੇ ਵੀ ਕੰਮ ਸਟਕ ਹੋ ਜਾਂਦੇ ਆ ਹਾਂ ਬੰਦੇ ਦੇ ਆਪਣੇ ਵਰਗੇ ਬੰਦੇ ਦਾ ਇੱਕ ਅੱਧਾ ਕੰਮ ਨਾ ਚੱਲੇ ਕੋਈ ਨਾ ਬਣੇ ਤੇ ਆਪਾਂ ਬਸ ਪਿੱਟਣ ਲੱਗ ਪੈਂਦੇ ਵੀ ਪਤਾ ਨੀ ਵੀ ਸਾਡਾ ਕੰਮ ਹੀ ਨੀ ਬਣ ਰਿਹਾ ਹਾਂ ਹੋਰ ਆਪਾਂ ਗੱਲ ਮੇਰੇ ਇੱਕ ਫਰੈਂਡ ਦੀ ਤੁਹਾਨੂੰ ਮੈਂ ਤੁਹਾਡੇ ਫਰੈਂਡ ਦੀ ਇੱਕ ਗੱਲ ਦੱਸਦਾ ਉਹ ਸਾਨੂੰ ਡੇਲੀ ਕਹਿਦਾ ਕਰੇ ਯਾਰ ਲੋਕਾਂ ਦੇ ਪਤਾ ਨੀ ਕਿਵੇਂ ਵੀਜ਼ੇ ਆ ਸਾਡੇ ਤਾਂ ਆਉਂਦਾ ਨੀ ਅੱਛਾ ਡੇਲੀ ਸਾਨੂੰ ਕਹਿੰਦਾ ਲੋਕਾਂ ਦੇ ਵੀਜ਼ੇ ਲੱਗਦੇ ਯਾਰ ਮੇਰਾ ਵੀਜ਼ਾ ਨੀ ਲੱਗਦਾ ਅੱਛਾ ਤੇ ਅਸੀਂ ਇੱਕ ਦਿਨ ਉਹਨੂੰ ਪੁੱਛਿਆ ਵੀ ਤੂੰ ਕਿੱਥੋਂ ਦਾ ਵੀ ਲਵਾਇਆ ਵੀਜ਼ਾ ਵੀ ਤੇਰੇ ਰਿਫਿਊਜ਼ਲ ਆਈ ਹੈ ਕਿ ਤੇਰਾ ਆ ਨਹੀਂ ਰਿਹਾ ਤੇ ਉਹ ਬੰਦਾ ਸਾਨੂੰ ਪਤਾ ਕੀ ਕਹਿੰਦਾ ਕਹਿੰਦਾ ਹਜੇ ਤਾਂ ਮੈਂ ਪਾਸਪੋਰਟ ਬਣਾਉਣਾ ਲੈ ਦੱਸੋ ਪਾਸਪੋਰਟ ਬਣਾਇਆ ਨੀ ਵੀਜ਼ਾ ਕਿਤੇ ਉਹਨੂੰ ਲੱਗ ਜੂ ਉਹੀ ਗੱਲ ਬਈ ਮੈਂ ਕਹਿ ਰਿਹਾ ਵੀ ਜਦੋਂ ਆਪਾਂ ਕੁਛ ਕਰਨਾ ਨਹੀਂ ਤੇ ਆਪਣਾ ਕੰਮ ਕਿੱਥੋਂ ਸੌਰ ਉਹਨੂੰ ਕਹਿਣਾ ਉਹ ਰਾਸ਼ਨ ਕਾਰਡ ਤਾਂ ਹੋਣਾ ਰਾਸ਼ਨ ਕਾਰਡ ਤੇ ਲਵਾ ਲੈਣਾ
ਤੇ ਉਹਨੂੰ ਕਹਿਣਾ ਜਾ ਕੇ ਬਾਬੇ ਕੋਲੇ, ਬਾਬੇ ਕੋਲੇ ਚਲੇ ਜਾਣਾ ਸੀਗਾ, ਉਹਨੇ ਆਹ ਗੱਲ ਦੱਸਣੀ ਸੀ ਜਾ ਕੇ। ਬਾਬੇ ਦਾ, ਬਾਬੇ ਦਾ ਲਵਾ ਦਿੰਦੇ ਹਨਾ ਫਿਰ, ਬਾਬੇ ਦਾ ਪਾਸਪੋਰਟ ਵਾਲਾ ਬਾਬਾ ਵੀ ਥੋੜੇ ਟਾਈਮ ਪਹਿਲਾਂ ਚਰਚਾ ਚ ਰਿਹਾ ਨਹੀਂ, ਸੈਨ ਸੂਨ ਕਰਕੇ ਵੀਜ਼ੇ ਲਾਉਂਦਾ ਰਿਹਾ ਬਾਬਾ ਉਹ। ਜਿੰਨਾ ਲੋਕ ਅਵੇਅਰ ਹੋਣਗੇ, ਵੱਧ ਤੋਂ ਵੱਧ ਨਵੇਂ ਆਪਦੇ ਆਪ ਚ ਕੋਈ ਮੌਕੇ ਲੱਭਣ ਦੀ ਕੋਸ਼ਿਸ਼ ਕਰਨਗੇ, ਤੇ ਉਹ ਆਪੇ ਹੀ ਉਹਨਾਂ ਕੋਈ ਨਾ ਕੋਈ ਕੰਮ ਬਣ ਜਾਂਦਾ। ਤੇ ਜਿਹੜੇ ਐਂ ਕਰਕੇ ਕਿਸੇ ਤੇ ਆਸ ਰੱਖ ਲੈਂਦੇ ਆ, ਕਿਸੇ ਤੇ ਕਹਿੰਦੇ ਵੀ ਹਾਂ ਕੋਈ ਬਾਬਾ ਆ ਕੇ ਕਰ ਜੂਗਾ, ਤੇ ਉਹ ਧੱਕੇ ਖਾਂਦੇ, ਮੁੜ ਕੇ ਜਦੋਂ ਬਾਬਾ ਅੱਗੋਂ ਉਹੋ ਜਿਹਾ ਸੱਪ ਕੱਢਦਾ ਤੇ ਫਿਰ ਸਾਰੇ ਪਿੱਛੇ ਨੂੰ ਭੱਜਦੇ ਆ, ਫਿਰ ਰੋਂਦੇ ਆ ਮੁੜ ਕੇ ਆ ਕੇ। ਇਹ ਪਖੰਡਵਾਦ ਇੱਦਾਂ ਨਾ, ਸਰਕਾਰਾਂ ਕੋਸ਼ਿਸ਼ ਕਰਨ ਬਈ, ਲੋਕਾਂ ਨੂੰ ਵੀ ਕੋਸ਼ਿਸ਼ ਕਰਨੀ ਪੈਣੀ, ਲੋਕਾਂ ਨੂੰ ਵੀ ਆਪਦੇ ਲੈਵਲ ਤੇ ਅਵੇਅਰ ਹੋਣਾ ਪੈਣਾ ਵੀ ਇਹਨਾਂ ਬਾਬਿਆਂ ਕੋਲੇ ਕੁਛ ਨੀ ਰੱਖਿਆ, ਆਪਦੀ ਮਿਹਨਤ ਕਰੋ, ਜਿਹੜਾ ਕੁਛ ਰੱਬ ਨੇ ਦੇਣਾ ਤੁਹਾਨੂੰ ਦੇ ਹੀ ਦੇਣਾ। ਉਹਦੇ ਵਿੱਚ ਕੋਈ ਦੋ ਰਾਏ ਨੀ ਬਈ, ਉਹਨੂੰ ਜ਼ਿਆਦਾ ਮਿਲ ਗਿਆ, ਉਹਨੂੰ ਘੱਟ ਮਿਲ ਗਿਆ, ਉਹਦਾ ਸਟਰਗਲ ਕਰੀ ਜਾਓ, ਜਿੰਨਾ ਕੁ ਮਿਲਦਾ ਉਹਦੇ ਵਿੱਚ ਖੁਸ਼ ਰਹੋ। ਬਸ ਸ਼ੁਕਰਾਨਾ ਕਰੋ ਰੱਬਾ ਬਈ ਸਾਨੂੰ ਅੱਜ ਦੀ ਰੋਟੀ ਦੇ ਦੀ ਨਾ, ਰੋਟੀ ਵੀ ਬਹੁਤ ਜ਼ਿਆਦਾ ਹੋ ਗਈ ਬਈ, ਰੋਟੀ ਦੇ ਦੀ, ਸ਼ੁਕਰ ਆ ਤੁਹਾਡਾ। ਬਿਲਕੁਲ ਬਿਲਕੁਲ, ਤੇ ਇਉਂ ਬੰਦੇ ਦਾ ਲਾਲਚ ਦਾ ਕੱਢਣਾ ਨੀ ਯਾਰ। ਹੁਣ ਅੱਜ ਆਪਾਂ $100 ਬਣਾਇਆ, ਕੱਲ ਨੂੰ ਆਪਣਾ ਮਨ ਇਹੀ ਹੋਣਾ ਵੀ ਕੱਲ ਨੂੰ 150 ਬਣਾਈਏ, ਫਿਰ ਪਰਸੋਂ ਆਪਣਾ ਮਨ ਹੋਊਗਾ ਪਰਸੋਂ 300 ਬਣਾਈਏ, ਇਹ ਲਾਲਚ ਦਾ ਬਈ ਆਪਣਾ ਕੱਢਣਾ ਨੀ ਗਾ, ਨਹੀਂ ਕੱਢਣਾ ਨਹੀਂ ਕੱਢਣਾ। ਤੇ ਇਹ ਜ਼ਿਆਦੇ ਦੇ ਚੱਕਰ ਚੱਕਰ ਚ ਆਪਾਂ ਰੱਬ ਨੂੰ ਵੀ ਭੁੱਲ ਜਾਂਦੇ, ਰੱਬ ਦਾ ਸ਼ੁਕਰਾਨਾ ਕਰਨਾ ਵੀ ਭੁੱਲ ਜਾਂਦੇ ਆ। ਭੁੱਲ ਜਾਂਦੇ ਨੇ, ਤਾਂ ਬੰਦਾ ਕਹਿੰਦਾ ਵੀ ਲੋਕੀ ਅਵੇਅਰ ਹੋਣ ਤੇ ਬਾਬਿਆਂ ਦੇ ਚੱਕਰਾਂ ਚੋਂ ਨਿਕਲਣ, ਤੇ ਬਈ ਆਪਦੀ ਮਿਹਨਤ ਕਰਨ, ਬਿਨਾਂ ਹੋਰ ਕੇ ਆਪਦਾ ਸਰੀਰ ਸੈਟ ਸਹੀ ਰੱਖਣ, ਤੇ ਉਹ ਤੋਂ ਬਿਨਾਂ ਹੋਰ ਕੋਈ ਨੀ ਕਸਾ ਦਿੰਦਾ। ਹਾਂ ਹਾਂ, ਨਹੀਂ ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਇਹ ਗੱਲ ਬਿਲਕੁਲ ਸਹੀ ਆ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁਣ ਇਹਨਾਂ ਬਾਬਿਆਂ ਨੂੰ, ਪਖੰਡੀ ਬਾਬਿਆਂ ਨੂੰ ਭਜਾਉਣ ਦੀ ਲੋਕਾਂ ਦੀ ਆ, ਕਿਸੇ ਸਰਕਾਰ ਨੇ ਨੀ ਭਜਾਉਣੇ, ਕਿਸੇ ਹੋਰ ਨੇ ਨੀ ਭਜਾਉਣੇ, ਇਹ ਲੋਕ ਹੀ ਇਹਨਾਂ ਪਖੰਡੀ ਬਾਬਿਆਂ ਤੋਂ ਬਚਣਗੇ, ਨਾ ਉਹਨਾਂ ਕੋਲੇ ਜਾਣਗੇ, ਨਾ ਧੀਆਂ ਭੈਣਾਂ ਦਾ ਆਪਦੀਆਂ ਦਾ ਬਲਾਤਕਾਰ ਕਰਵਾਉਣਗੇ, ਤੇ ਫੇਰ ਚੰਗੇ ਰਹਿਣਗੇ, ਆਪਦੀ ਜ਼ਿੰਮੇਵਾਰੀ ਸਮਝਣਗੇ ਤੇ ਬਚ ਜਾਣਗੇ। ਤੇ ਜਿਹੜਾ ਨਹੀਂ, ਤੇ ਇਹਨਾਂ ਪਖੰਡੀਆਂ ਬਾਬਿਆਂ ਦੇ ਡਿੱਕੇ ਚੜ ਗਿਆ, ਇਹਨਾਂ ਨੇ ਮੈਥੋਂ ਲਿਖਾ ਲਏ, ਇਹਨਾਂ ਨੇ ਨਹੀਂ ਬਖਸ਼ਣਾ, ਕਿਸੇ ਨੂੰ ਨਹੀਂ ਬਖਸ਼ਣਾ ਜਿਹੜਾ ਵੀ ਪਖੰਡੀ ਬਾਬੇ ਦੇ ਡਿੱਕੇ ਚੜ ਗਿਆ। ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਜਦੋਂ ਤੁਸੀਂ ਤੜਕੇ ਉੱਠਦੇ ਆ, ਆਪਦਾ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਵੀ ਭਾਈ ਸ਼ੁਕਰ ਆ, ਅੱਜ ਵੀ ਸਾਨੂੰ ਸਾਹ ਆ ਰਹੇ ਆ, ਸਾਨੂੰ ਰੱਬ ਨੇ ਤੰਦਰੁਸਤੀ ਦਿੱਤੀ ਆ, ਅਸੀਂ ਵਧੀਆ ਉੱਠ ਪਏ ਆ, ਵਧੀਆ ਅਸੀਂ ਹੁਣ ਲੋਕਾਂ ਦੇ ਨਾਲ ਮਿਲਾਂ ਗਿਲਾਂਗੇ, ਆਪਦਾ ਕੰਮ ਧੰਦਾ ਕਰਾਂਗੇ, ਆਪਦੀ ਕਿਰਤ ਕਮਾਈ ਕਰਾਂਗੇ। ਇਹ ਪਰਮਾਤਮਾ ਦੀ ਇਹ ਵੱਡੀ ਜਿਹੜੀ ਸਭ ਤੋਂ ਵੱਡੀ ਦਾਤ ਆ, ਆਪਾਂ ਨੂੰ ਸਾਹ ਦਿੱਤੇ ਆ, ਸਰੀਰ ਦਿੱਤਾ, ਇਹਦਾ ਇਸਤੇਮਾਲ ਤੁਸੀਂ ਜੇ ਪਖੰਡੀ ਬਾਬੇ ਕਹਾਂਗੇ ਵੀ ਪਖੰਡੀਆਂ ਬਾਬਿਆਂ ਕੋਲੇ ਜਾ ਕੇ ਹੋਜੂਗਾ, ਤੇ ਉਹ ਬਹੁਤ ਵੱਡਾ ਭੁਲੇਖਾ ਵਾ। ਆਪਾਂ ਤਾਂ ਇੱਦਾਂ ਹੀ ਕਹਾਂਗੇ ਵੀ ਸਾਰੇ ਧਰਮ ਵਾਲੇ ਆਪਦੇ ਧਰਮਾਂ ਪ੍ਰਤੀ ਅਵੇਅਰ ਹੋਣ, ਆਪਦੇ ਧਰਮਾਂ ਦੇ ਪ੍ਰਤੀ ਸੱਚੇ ਰਹਿਣ। ਬਿਲਕੁਲ, ਤੇ ਬਾਬਿਆਂ ਬੂਬਿਆਂ ਨੇ ਕੁਛ ਨੀ ਦੇਣਾ, ਬਾਬਿਆਂ ਬੂਬਿਆਂ ਦੇ ਚੱਕਰ 'ਚ ਨਾ ਪਾਓ ਬਈ, ਤੇ ਨਹੀਂ ਤਾਂ ਜਿਵੇਂ ਦੂਜੇ ਰਗੜੇ ਗਏ, ਅੱਜ ਉਹਨਾਂ ਦੀ ਕਿਸੇ ਧੀ ਭੈਣ ਨਾਲ ਹੋਇਆ, ਕੱਲ ਨੂੰ ਆਪਣੀ ਧੀ ਭੈਣ ਨਾਲ ਹੋਣਾ, ਏਦਾਂ ਦਾ ਆਪਣਾ ਹੈ ਨੀ ਵੀ ਆਪਾਂ ਬਚਾ ਕੇ ਰੱਖ ਲਾਂਗੇ, ਬਚਾ ਕੇ ਰੱਖ ਲਾਂਗੇ। ਬਸ ਇਹ ਸੋਚਣ ਵੀ ਉਹਨਾਂ ਵਾਲੀ ਵੇਖ ਲੈਣ ਜਿਹੜੇ ਪਹਿਲਾਂ ਵਿਚਾਰਿਆਂ ਦੇ ਨਾਲ ਹੋ ਗਿਆ ਨਾ, ਜਿਹੜੇ ਪਖੰਡੀਆਂ ਬਾਬਿਆਂ ਕੋਲੇ ਜਾ ਰਹੇ ਆ, ਉਹ ਉਹਨਾਂ ਵੱਲ ਵੇਖ ਕੇ ਸੁਧਰ ਜਾਣ ਵੀ ਭਾਈ ਅਸੀਂ ਬਚ ਜਾਈਏ, ਵੀ ਕੱਲ ਨੂੰ ਸਾਡੀ ਵਾਰੀ ਵੀ ਆ ਜਾਣੀ ਆ। ਜਿਹੜੇ ਉਹਨਾਂ ਨੇ ਜਿੰਨਾਂ ਵੀ ਕੁੜੀਆਂ ਨਾਲ ਰੇਪ ਕੀਤੇ, ਜਿਹੜੇ ਵੀ ਬਾਬਿਆਂ ਨੇ ਕੀਤੇ ਆ, ਕੋਈ ਆਸਾ ਰਾਮ ਲਾ ਲਓ, ਰਾਮ ਨੀ ਲਾ ਲਓ, ਹੋਰ ਵੀ ਕੋਈ ਲਾ ਲਓ, ਹੋਰ ਵੀ ਜਿਹੜਾ ਨਹੀਂ ਸਾਨੂੰ ਪਤਾ ਹੋਣਾ, ਹਰੇਕ ਦਾ ਨਹੀਂ ਪਤਾ ਹੁੰਦਾ, ਬੜੇ ਬਾਬੇ ਆ, ਬੜੇ ਸਾਰੇ ਆਪਦੀਆਂ ਚੇਲੀਆਂ ਚਪੱਟੇ, ਆਪਦੇ ਚੇਲੀਆਂ ਚਪੱਟੀਆਂ ਨਾਲ ਹੀ ਰੇਪ ਕੀਤਾ। ਇਉਂ ਤਾਂ ਹੈ ਨੀ ਵੀ ਕਿਸੇ ਨੇ ਬਈ ਹੋਰ ਕਿਸੇ ਦੇ ਘਰੇ ਜਾ ਕੇ ਕਿਸੇ ਨੇ ਧੱਕੇ ਨਾਲ ਜਬਰ ਜਨਾਹ ਕੀਤਾ ਕਿਸੇ ਦੇ ਘਰੇ ਜਾ ਕੇ। ਹਾਂ,
ਲੇਖ ਬਾਬੇ ਨੇ ਆਪਦੇ ਡੇਰੇ ਚ ਹੀ ਸਭ ਕੁਛ ਕੀਤਾ, ਡੇਰੇ ਦੀਆਂ ਕੁੜੀਆਂ ਨਾਲ ਹੀ ਕੀਤਾ, ਹੋਰ ਬਾਹਰੋਂ ਕਿਸੇ ਕੁੜੀ ਨੂੰ ਨੀ ਲੈ ਕੇ ਗਏ ਉਹ, ਬਿਲਕੁਲ ਨੀ ਲੈ ਕੇ ਗਏ। ਹੋਰ ਜਿਹੜੇ ਇਹਨਾਂ ਦੇ ਬਾਬਿਆਂ ਦੇ ਚੇਲੇ ਚ ਪੱਟੇ ਆ, ਉਹ ਉੱਥੇ ਵੰਨ ਸਵੰਨੀਆਂ ਖੁਰਾਕਾਂ ਆਉਂਦੀਆਂ, ਵੰਨ ਸਵੰਨੇ ਉੱਥੇ ਮਤਲਬ ਖਾਂਦੇ ਆ ਪਕਵਾਨ, ਤੇ ਉਹ ਹੁਣ ਜਿਹੜੇ ਚੇਲੇ ਚਪਟੇ ਆ ਉਹ ਉੱਥੇ ਕੋਈ ਜਿਹੜੀ ਕੋਈ ਧੀ ਧਿਆਣੀ ਆ ਗਈ ਉਹਨੂੰ ਬਖਸ਼ਣਗੇ ਥੋੜੀ, ਉਹ ਜਿਹੜੀ ਇਕੱਲੀ ਤੇ ਇਕੱਲੀ ਉਹਨਾਂ ਸਾਧਾਂ ਦੇ ਉੱਥੇ ਡਿੱਕੇ ਚੜ ਜਾਂਦੀ ਆ, ਤੇ ਉਹ ਉਹਨਾਂ ਨੇ ਥੋੜੀ ਮਤਲਬ ਬਖਸ਼ਣੀ ਆ। ਇਸ ਕਰਕੇ ਆਪਾਂ ਜਿਹੜਾ ਇਹ ਕਾਂਡ ਹੋਇਆ ਵਾ ਬਲਜਿੰਦਰ ਸਿੰਘ ਜਿਹੜਾ ਉਹ ਚਰਨ ਘਾਟ ਵਾਲਾ, ਬੇਨਤੀ ਕਰਦੇ ਆ ਲੋਕਾਂ ਨੂੰ ਵੀ ਜਿਹੜਾ ਉਹ ਅੰਮ੍ਰਿਤਪਾਲ ਮਹਿਰੋ ਦੀ ਵੱਧ ਤੋਂ ਵੱਧ ਸਪੋਰਟ ਕਰੋ, ਹਾਂ, ਤੇ ਉਹਦਾ ਸਾਥ ਦਿਓ। ਉਹ ਵਿਚਾਰੇ ਨੇ ਫਿਰ ਵੀ ਚੱਲ ਮੁੱਦਾ ਜਾ ਕੇ ਕੋਈ ਕੁਛ ਲੈ ਡੁੱਬੋਂਗੇ, ਹਾਂ ਵੀ ਉਹ ਲੋਕਾਂ ਦੇ ਵਿੱਚ ਲੋਕ ਘੱਟੋ ਘੱਟ ਜਾਗਰੂਕ ਤਾਂ ਹੋਣਗੇ ਵੀ ਇਹ ਆਹ ਕੁਛ ਕਰਦੇ ਆ। ਹਾਂ, ਸੋ ਵੱਧ ਤੋਂ ਵੱਧ ਜਿਹੜਾ ਜਿਹੜਾ ਵੀ ਕੋਈ ਮਤਲਬ ਜ਼ੁਲਮ ਦੇ ਖਿਲਾਫ ਲੜਦਾ ਵਾ ਉਹਦਾ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਵਾ, ਸਾਥ ਦੇਣਾ ਚਾਹੀਦਾ। ਹਾਂ, ਆਸਾ ਵੀ ਤੁਸੀਂ ਅਵੇਅਰ ਹੋਵੋਗੇ, ਹਾਂ ਲੋਕਾਂ ਨੂੰ ਵੀ ਆਸਾ ਤੁਸੀਂ ਅਵੇਅਰ ਹੋਵੋਗੇ, ਬਿਲਕੁਲ, ਤੇ ਬਾਬਿਆਂ ਬੁੱਬਿਆਂ ਦੇ ਚੱਕਰ ਚੋਂ ਦੂਰ ਹੋ ਜਾਓ, ਬਿਲਕੁਲ ਬਿਲਕੁਲ, ਚਲੋ ਕਰੀਏ ਜੀ ਸਮਾਪਤ ਫਿਰ। ਹਾਂਜੀ ਹਾਂਜੀ, ਸੋ ਬਚ ਜਾਓ ਇਹਨਾਂ ਬਾਬਿਆਂ ਤੋਂ, ਪਖੰਡੀ ਬਾਬਿਆਂ ਤੋਂ, ਤੇ ਇਹਨਾਂ ਬਾਬਿਆਂ ਨੂੰ ਵੀ ਕਹਿੰਦੇ ਬੰਦੇ ਦੇ ਬਣ ਜਾਓ ਪੁੱਤ, ਤੁਹਾਡਾ ਅੰਤ ਹੋਣ ਵਾਲਾ ਵਾ ਭੈੜਾ, ਤੇ ਤੁਸੀਂ ਜਿਹੜਾ ਵੀ ਇਹ ਪਖੰਡਵਾਦ ਕਰ ਰਹੇ ਇਹਨੂੰ ਬੰਦ ਕਰ ਦਿਓ। ਸੋ ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।